सारिਆਂ ਨੂੰ सत श्री अकाल जी। अज मैं तुहानूं बनाउणा दसूँगी ये वाला डिज़ाइन। इस डिज़ाइन नूं बनाउण दे लई सिलाई उपर दो कुंडिਆਂ ਦੇ हिसाब ਦੇ ਨਾਲ कुंडे ਚਾਹੀਦੇ ਨੇ। चलो जी स्टार्ट करते आपां ਇਹ डिज़ाइन बनाउणा। पहली सिलाई सीधी बुन के कंप्लीट करांगे। दूसरी सिलाई उल्टी साइड, दूसरी सिलाई सीधी बुन के कंप्लीट करांगे। तीसरी सिलाई सीधी साइड, तीसरी सिलाई सीधी बुन के कंप्लीट करांगे। चौथी सिलाई उल्टी साइड, चौथी सिलाई सीधी बुन के कंप्लीट करांगे। पंजवीं सिलाई सीधी साइड, पंजवीं सिलाई सीधी बुन के कंप्लीट करांगे। छेवीं सिलाई उल्टी साइड, छेवीं सिलाई सीधी बुन के कंप्लीट करांगे। ये 6 सिलाइयां सीधी सीधी बुन नाल अपने को 3 बट्टा बन गया। देखो 7वीं सिलाई सीधी साइड, पहला कुंडा उल्टा बनांगे, अगे ये 2 कुंडियां दा एक कुंडा करांगे, धागा अपनी साइड ही रखांगे, कुंडा आपां सीधा बनावांगे ते इत्थे बल पै के जाली बन जाओ। धागा अपनी साइड, 2 कुंडियां दा एक कुंडा करांगे, बल पै के जाली बन गई। धागा अपनी साइड,
2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਇੱਥੇ ਬਲ ਪਾ ਕੇ ਜਾਲੀ ਬਣ ਗਈ। ਸਾਰੀ ਸਿਲਾਈ ਇਸ ਤਰ੍ਹਾਂ ਹੀ ਰਿਪੀਟ ਕਰਦੇ ਜਾਵਾਂਗੇ। ਇੱਕ ਬਲ ਪਾਵਾਂਗੇ ਤੇ 2 ਕੁੰਡਿਆਂ ਦਾ 1 ਕੁੰਡਾ ਕਰਦੇ ਜਾਵਾਂਗੇ। ਧਾਗਾ ਆਪਣੀ ਸਾਈਡ, 2 ਕੁੰਡਿਆਂ ਦਾ 1 ਕੁੰਡਾ, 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 ਧਾਗਾ ਆਪਣੀ ਸਾਈਡ, 2 ਕੁੰਡਿਆਂ ਦਾ 1 ਕੁੰਡਾ। ਲਾਸਟ ਦਾ ਕੁੰਡਾ ਉਲਟਾ। ਅੱਠਵੀਂ ਸਿਲਾਈ ਉਲਟੀ ਸਾਈਡ। ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਨੌਵੀਂ ਸਿਲਾਈ ਸਿੱਧੀ ਸਾਈਡ। ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ ਤੇ ਬਲ ਪਾ ਕੇ ਜਾਲੀ ਬਣਾਵਾਂਗੇ। ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਬਲ ਪਾ ਕੇ ਜਾਲੀ ਬਣੋ। ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਬਲ ਪਾ ਕੇ ਜਾਲੀ ਬਣਾਵਾਂਗੇ। ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਬਲ ਪਾ ਕੇ ਜਾਲੀ ਬਣਾਵਾਂਗੇ। ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਬਲ ਪਾ ਕੇ ਜਾਲੀ ਬਣਾਵਾਂਗੇ। ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਧਾਗਾ ਆਪਣੀ ਸਾਈਡ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ ਤੇ ਬਲ ਪਾ ਕੇ ਜਾਲੀ ਬਣੋ। ਸਾਰੀ ਸਿਲਾਈ ਇਸ ਤਰ੍ਹਾਂ ਹੀ ਰਿਪੀਟ ਕਰਦੇ ਜਾਵਾਂਗੇ। ਧਾਗਾ ਆਪਣੀ ਸਾਈਡ ਬਲ ਪਾਵਾਂਗੇ ਤੇ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਧਾਗਾ ਆਪਣੀ ਸਾਈਡ ਬਲ ਪਾ ਕੇ ਜਾਲੀ ਬਣਾਵਾਂਗੇ ਤੇ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਧਾਗਾ ਆਪਣੀ ਸਾਈਡ ਬਲ ਪਾ ਕੇ ਜਾਲੀ ਬਣਾਵਾਂਗੇ, 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਸਿੱਧਾ, ਲਾਸਟ ਦਾ ਕੁੰਡਾ ਉਲਟਾ। 10ਵੀਂ ਸਿਲਾਈ ਉਲਟੀ ਸਾਈਡ। ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 10 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।